लेटेस्ट अपडेट सब तो पहला देखने लाई सब्सक्राइब करो चैनल पंजाब ते प्रेस करो बेल आइकन। मेरे घर के मूहरे प्लाट के मूहरे तीन मुंडे मूवते पे सके जो उन्होंने रोकया तो बहस बसाई कर लगे। ये कांग्रेसी ने कि वड्डी तोप ने साडा कोई इस गल च रौला नहीं सी किसी के झगड़ा सानू बेवजह पोलीटिकली कुछ नुमाइंदे जो कि अकाली दल के नुमाइंदे ने ਇਹ ਰਾਤ ਦੇ ਹਨੇਰੇ ਵਿੱਚ ਪਏ ਹਲਚਲ ਦੀਆਂ ਤਸਵੀਰਾਂ ਲੁਧਿਆਣਾ ਦੇ ਸੁੰਦਰ ਨਗਰ ਦੀਆਂ ਨੇ ਜਿੱਥੇ ਦੋ ਧਿਰਾਂ ਵਿੱਚ ਦੇਰ ਰਾਤ ਝਗੜਾ ਹੋ ਗਿਆ। ਦੱਸਦੇ ਕਿ ਇਹ ਦੋ ਗੁੱਟ ਕਾਂਗਰਸ ਅਤੇ ਅਕਾਲੀ ਦਲ ਦੇ ਦੱਸੇ ਜਾ ਰਹੇ ਨੇ, ਪਰ ਇਸ ਲੜਾਈ ਦੇ ਪਿੱਛੇ ਕਾਰਨ ਸੁਣ ਕੇ ਜਿੱਥੇ ਤੁਹਾਡਾ ਹਾਸਾ ਨਿਕਲੇਗਾ ਉੱਥੇ ਤੁਸੀਂ ਹੈਰਾਨ ਵੀ ਹੋਵੋਗੇ। ਦਰਅਸਲ ਲੜਾਈ ਦਾ ਕਾਰਨ ਘਰ ਦੇ ਬਾਹਰ ਪਿਸ਼ਾਬ ਕਰਨ ਨੂੰ ਲੈ ਕੇ ਦੱਸਿਆ ਜਾ ਰਿਹਾ ਤੇ ਇਸ ਝਗੜੇ ਵਿੱਚ ਕੁਝ ਵਿਅਕਤੀਆਂ ਦੇ ਜ਼ਖਮੀ ਹੋਣ ਦੀ ਖਬਰ ਵੀ ਸਾਹਮਣੇ ਆਈ ਹੈ। इस झगड़े की सूचना मिलते ही अकाली विधायक शरणजीत सिंह ढिल्लो भी उस थां ते पहुंचे ने। पीड़ित परिवार का कहना है कि कुछ व्यक्ति उन्होंने घर के बाहर पेशाब कर रहे सन, पर जब उन्होंने रोकया गया तो पहला उन्होंने उन्होंने बहस बसाई की, बाद हथों पाई से उतर आए। मेरे घर के मूहरे प्लाट के मूहरे तीन मुंडे मूतते पे थे, जो उन्होंने रोकया तो वह बहस बसाई कर लगे, जिन्होंने मेरे पापा धक्का मारिया उन्होंने, ठीक है। उस तो बाद मैनू धक्के मारे, फिर मेरी मम्मी आई, ज़्यादा बहस बसाई होने के कारण गुरमेल सिंह उत्थे आए, गुरमेल सिंह उल्टा सानू कहन लग पे जो कि कांग्रेस के कोई अहुदेदार आ, तो उन्होंने आके साड़ी साइड लैन की बजाय उन्होंने कहा सानू कहें कि तुम इन्हों नजायज़ कर दे, असी उन्होंने कहा का नजायज़ कर दे, तो इतने आके पेशाब कर दे। फिर वह तिने मुंडिया घर लै गए अपने, ते और तो बाद मैं अपने काम चला गया, ते घरे मेरा भरा मेरा कजन ब्रदर मेरे मम्मी पापा चारे घरे सीगे। और तो बाद 20-25-30-35 मुंडे आए, ते उन्हां दे हाथ च नंगियां तलवारा जो कि मेरे भरा दे भी मार के गए, मुठे पुठे मार के गए, ते उस तो बाद कजन ब्रदर दे महल्ले वाले सारे इकट्ठे होए ते वो चले गए, गैली भाजी भी उत्थे। हुण तक मम्मी दे वाल पट्टे उन्होंने मम्मी नूं धक्का मारिया, भन्न तोड़ करके गए, सारी वीडियो पई आ। और गए जी मैं लम्बे प्यास कर, उन्होंने आ के ना 20-25 मुंडे अंदर आए, उन्होंने तलवारा दे मुठे मारे, ढिड ते कुटिया जरा सारे जणा। एक सौरभ गिरी, एक कमल आ मुंडा, एक लक्की आ। जिस तरीके कांग्रेस का गुंडा राज चल रहा, राज पाके असीं पहला ही बहुत देखे जी, पर आज तक इस किस्म की गुंडागर्दी नहीं देखी जी। धियां भैणा की इज्जत नूं हत्थ पाया जा रहा, कपड़े पाले जा रहे ने, तलवारां लै लै के घरे अटैक किए जा रहे ने। जदों कोई एड्डी बदीकी होने के बावजूद ये लोग थाने दे विच आउंदे ने, ते थाने वाले भी गल सुणन तैयार नहीं, क्योंकि उपरों जवाब दिंदे ने कि दूजे पासे कांग्रेसी ने, जे कांग्रेसी ने ਕਿੱਡੀ ਕੁ ਵੱਡੀ ਤੋਪ ਨੇ ਕਿ ਪਬਲਿਕ ਨੂੰ ਮਾਰ ਦੇਣਗੇ। ਮੈਂ ਥਾਣੇ ਖੁਦ ਆਪ ਚੱਲ ਕੇ ਆਇਆ, ਮੈਂ ਪਬਲਿਕ ਦੇ ਮੇਰੇ ਕਿਸੇ ਵੀ ਛੋਟੇ ਤੋਂ ਛੋਟੇ ਵੀਰ ਦੇ ਨਾਲ ਵੀ ਧੱਕਾ ਹੋਵੇ ਮੈਂ ਪਬਲਿਕ ਦੇ ਨਾਲ ਖੜੂੰਗਾ। ਇਹ ਸੁੰਦਰ ਨਗਰ ਦੇ ਨਿਵਾਸੀਆਂ ਦੇ ਨਾਲ ਵਿਚਾਰੇ ਬਹੁਤ ਹੀ ਜ਼ਿਆਦਾ ਸ਼ਾਂਤਮਈ ਰਹਿਣ ਵਾਲੇ ਲੋਕ ਨੇ, ਇਹ ਆਪਣੇ ਛੋਟਾ ਮੋਟਾ ਕਾਰੋਬਾਰ ਕਰਕੇ ਆਪਣੇ ਘਰਾਂ ਨੂੰ ਪਾਲਦੇ ਨੇ। ਇਹਨਾਂ ਦੇ ਮਨਾਂ ਦੇ ਵਿੱਚ ਅਸੀਂ ਕੁੱਟਮਾਰ ਕਰਕੇ ਇਹਨਾਂ ਨੂੰ ਡਰਾ ਦੇਵਾਂਗੇ। ਲੇਕਿਨ ਮੈਂ ਗੱਲ ਕਹਿਣੀ ਚਾਹੁੰਦਾ, ਪੁਲਿਸ ਨੂੰ ਵੀ ਕਹਿਣੀ ਚਾਹੁੰਦਾ, ਅਗਰ ਤੁਸੀਂ ਇੱਥੇ ਇਨਸਾਫ ਨਾ ਦਿੱਤਾ ਉਹਨਾਂ ਗੁੰਡਿਆਂ ਨੂੰ ਚੱਕ ਕੇ ਤੁਸੀਂ ਅੰਦਰ ਨਾ ਕੀਤਾ, ਅਸੀਂ ਜੋ ਮਰਜ਼ੀ ਹੋਵੇ ਚਾਹੇ ਲੱਖਾਂ ਦੀ ਤਦਾਦ ਦੇ ਵਿੱਚ ਮੈਨੂੰ ਬੈਠ ਕੇ ਧਰਨਾ ਦੇਣਾ ਪਵੇ, ਮੈਂ ਇਹਨਾਂ ਬੰਦਿਆਂ ਨੂੰ ਅਰੈਸਟ ਕਰਾ ਕੇ ਛੱਡੂਗਾ। ਦੂਜੇ ਪਾਸੇ ਇਸ ਮਾਮਲੇ ਵਿੱਚ ਕਾਂਗਰਸੀ ਆਗੂ ਦਾ ਵੀ ਬਿਆਨ ਸਾਹਮਣੇ ਆਇਆ ਤੇ ਉਹਨਾਂ ਨੇ ਕੁੱਟਮਾਰ ਦਾ ਸ਼ਿਕਾਰ ਹੋਏ ਅਕਾਲੀ ਵਿਅਕਤੀਆਂ ਤੇ ਹੀ ਕੁੱਟਮਾਰ ਦਾ ਆਰੋਪ ਲਗਾਇਆ ਤੇ ਨਾਲ ਹੀ ਉਹਨਾਂ ਨੇ ਕਿਹਾ ਕਿ ਅਕਾਲੀ ਵਿਧਾਇਕ ਸ਼ਰਨਜੀਤ ਸਿੰਘ ਢਿੱਲੋਂ ਬਿਨਾਂ ਵਜ੍ਹਾ ਤੋਂ ਹੀ ਰਾਜਨੀਤੀ ਕਰਨ ਵਿੱਚ ਲੱਗੇ ਹੋਏ ਨੇ। ਮਾਮਲਾ ਇਹ ਸੀਗਾ ਜੀ, ਮੇਰੇ ਕੋਲ 3-4 ਨੌਜਵਾਨ ਜੋ ਕੰਮ ਸੰਬੰਧੀ ਕੋਈ ਉਹਨਾਂ ਦਾ ਪ੍ਰਾਪਰਟੀ ਦਾ ਕੰਮ ਸੀ ਰਜਿਸਟਰੀ ਸੰਬੰਧੀ ਆਏ ਅਤੇ ਮੇਰੇ ਕੋਲ ਉੱਠ ਕੇ
ਨੌਜਵਾਨ ਸੌਰਵ, ਅਰਜੁਨ ਅਤੇ ਵਿੱਕੀ। ਇਹ ਨੌਜਵਾਨ ਮੇਰੇ ਕੋਲ ਉੱਠ ਕੇ ਗਲੀ ਚਲੇ ਜਾਂਦੇ ਆ ਅਤੇ ਅੱਗੇ ਜਾ ਕੇ ਉਹ ਜਾਂ ਕਿਤੇ ਮੋਟਰਸਾਈਕਲ ਮੋੜ ਰਹੇ ਸੀ ਤਾਂ ਉਹਨਾਂ ਦਾ ਅੱਗੇ ਜਾ ਕੇ ਰਿੱਕੀ ਮਿੱਕੀ ਨਾਂ ਦੇ ਲੜਕਿਆਂ ਦਾ ਝਗੜਾ ਹੋ ਜਾਂਦਾ। ਝਗੜਾ ਇਹ ਹੁੰਦਾ ਵੀ ਉਹ ਲੜਕਾ ਕਿਤੇ ਮੋਟਰਸਾਈਕਲ ਮੋੜਨ ਲੱਗੇ ਤਾਂ ਮੋਟਰਸਾਈਕਲ ਤੋਂ ਪਿੱਛੋਂ ਉਤਰਦਾ, ਉਹ ਕਹਿੰਦਾ ਵੀ ਇੱਥੇ ਤੂੰ ਬੇ ਬਾਥਰੂਮ ਕਰਨ ਦੀ ਜਗ੍ਹਾ ਨਹੀਂ, ਬੇ ਬਾਥਰੂਮ ਨਾ ਕਰ। ਉਹ ਕਹਿੰਦਾ ਵੀਰੇ ਸੌਰੀ ਵੀ ਮੈਂ ਵੀ ਇੱਥੇ ਬਾਥਰੂਮ ਨਹੀਂ ਕਰਨ ਲੱਗਿਆ ਸੀ, ਵੀ ਅਸੀਂ ਤਾਂ ਵੈਸੇ ਮੋਟਰਸਾਈਕਲ ਮੋੜ ਰਹੇ ਸੀ। ਤਾਂ ਇਸ ਗੱਲ ਨੂੰ ਇੰਨੇ ਨੂੰ ਇਹ ਰਿੱਕੀ ਮਿੱਕੀ ਅਤੇ ਤਿੰਨ ਚਾਰ ਨੌਜਵਾਨ ਹੋਰ ਰਲ ਕੇ ਉਹਨਾਂ 'ਤੇ ਡਾਂਗਾ ਸੋਟਿਆਂ ਨਾਲ ਹਮਲਾ ਕਰਤਾ, ਹਮਲਾ ਕਰਕੇ ਕੁੱਟ ਕੁੱਟ ਕੇ ਉਹਦੀ ਸ਼ਰਟ ਪਾੜਤੀ। ਅਤੇ ਇੰਨੇ ਨੂੰ ਮੈਂ ਜਦੋਂ ਰੌਲਾ ਸੁਣ ਕੇ ਬਾਹਰ ਨਿਕਲਿਆ ਤਾਂ ਬਾਹਰ ਨਿਕਲ ਕੇ ਮੈਂ ਜਦੋਂ ਦੇਖਿਆ, ਮੈਂ ਕਿਹਾ ਵੀ ਇਹ ਲੜਕੇ ਮੇਰੇ ਕੋਲ ਕੰਮ ਆਏ ਸੀ ਤਾਂ ਮੈਂ ਇਹਨਾਂ ਨੂੰ ਜਾ ਕੇ ਛਡਾਵਾਂ। ਅਤੇ ਮੈਂ ਪਿੱਛੋਂ ਜਾ ਕੇ ਇਹਨਾਂ ਨੂੰ ਮੈਂ ਮੌਕੇ 'ਤੇ ਕਿਹਾ, ਮੈਂ ਕਿਹਾ ਵੀ ਮੁੰਡੇ ਮੇਰੇ ਕੋਲ ਆਇਆ ਤਾਂ ਵੀ ਤੁਸੀਂ ਇਹਨਾਂ ਨਾਲ ਝਗੜਾ ਨਾ ਕਰੋ। ਤਾਂ ਮੈਂ ਕਿਹਾ ਵੀ ਇਹ ਕਹਿਣ ਲੱਗੇ, ਕਹਿੰਦੇ ਵੀ ਇਹਦੇ ਵੀ ਸਾਲੇ ਦੇ ਮਾਰ। ਤਾਂ ਇੰਨੇ 'ਚ ਇਹਨਾਂ ਨੇ ਫਿਰ ਦੁਬਾਰਾ ਤੋਂ ਤਿੰਨ ਚਾਰ ਮੁੰਡੇ ਹੋਰ ਸੱਦ ਕੇ ਉਹਨਾਂ ਨੂੰ ਦੁਬਾਰਾ ਤੋਂ ਕੁੱਟਣਾ ਸ਼ੁਰੂ ਕਰਤਾ। ਅਤੇ ਇਸ ਵਾਰਦਾਤ ਨੂੰ ਦੇਖ ਕੇ ਤਾਂ ਮੈਂ ਪੁਲਿਸ ਨੂੰ ਮਤਲਬ ਇਤਲਾਹ ਕਰੀ ਵੀ ਇੱਥੇ ਇਹ ਗੱਲਬਾਤ ਹੋ ਰਹੀ ਆ, ਤਾਂ ਮੈਂ ਘਰ ਨੂੰ ਆ ਗਿਆ। ਤਾਂ ਇੰਨੇ ਨੂੰ ਉਹ ਨੌਜਵਾਨ ਦੁਬਾਰਾ ਤੋਂ ਇਹਨਾਂ ਦਾ ਆਪਸੀ, ਇਹਨਾਂ ਨੇ ਉਹਨਾਂ ਨੂੰ ਫੋਨ ਕਰਕੇ ਬੁਲਾਇਆ ਜਾਂ ਜੋ ਗੱਲਬਾਤ ਹੋਈ ਆਪਸੀ ਇਹਨਾਂ ਦਾ ਦੁਬਾਰਾ ਝਗੜਾ ਹੋਇਆ। ਤਾਂ ਮੇਰਾ ਜਾਂ ਮੇਰੀ ਧਰਮ ਪਤਨੀ ਦਾ ਇਸ 'ਚ ਕੋਈ ਰੋਲ ਨਹੀਂ ਸੀ। ਤਾਂ ਮੈਂ ਇੱਥੋਂ ਜਿਸ ਨੌਜਵਾਨ ਨਾਲ ਸਾਡਾ ਅਸੀਂ ਰਜਿਸਟਰੀ ਕਰਾਉਣੀ ਸੀ ਉਹਦੇ ਕੋਲ ਜਾ ਕੇ ਸਰਦਾਰ ਪਵਨਜੀਤ ਸਿੰਘ ਦੇ ਆਫਿਸ ਚਲ ਗਿਆ, ਮੈਂ ਹਿਸਾਬ ਕਰਨ ਲੱਗਿਆ। ਉੱਥੋਂ ਮੇਰੀ ਮਿਸਿਜ਼ ਦਾ ਮੈਨੂੰ ਪਿੱਛੋਂ ਫੋਨ ਗਿਆ ਵੀ ਇਹ ਜਿਨ੍ਹਾਂ ਬੰਦਿਆਂ ਦਾ ਵੀ ਸੌਰਭ ਉਹਨਾਂ ਨਾਲ ਝਗੜਾ ਹੋਇਆ ਵੀ ਆਪਣੇ ਗੇਟ ਮੂਹਰੇ ਆ ਕੇ ਮੈਨੂੰ ਧਮਕਾ ਰਹੇ ਆ ਅਤੇ ਮੇਰੇ ਮੂੰਹ 'ਤੇ ਥੱਪੜ ਤੱਕ ਮਾਰਨ ਲਈ ਜਾ ਰਹੇ ਆ, ਵੀ ਬਹੁਤ ਹੀ ਨਿਹਾਇਤ ਹੀ ਬਦਤਮੀਜੀ ਨਾਲ ਮੇਰੀ ਧਰਮ ਪਤਨੀ ਨੂੰ ਇਹ ਪੇਸ਼ ਆਏ। ਅਤੇ ਉਸ ਤੋਂ ਬਾਅਦ ਉਹਨਾਂ ਨੇ ਚੌਂਕੀ ਇੰਚਾਰਜ ASI ਸੁਰਿੰਦਰ ਕੁਮਾਰ ਜੀ ਨੂੰ ਫੋਨ ਕਰਤਾ, SHO ਸਾਹਿਬ ਨੂੰ, ACP ਸਾਹਿਬ ਨੂੰ ਕਾਲ ਕਰੀ, ਤਾਂ ਮੌਕੇ 'ਤੇ ਪੁਲਿਸ ਮੁਲਾਜ਼ਮ ਆ ਗਏ ਅਤੇ ਉਹਨਾਂ ਨੇ ਉਸ ਤੋਂ ਬਾਅਦ ਇਸ ਗੱਲ ਦੀ ਜਾਂਚ ਸ਼ੁਰੂ ਕਰਤੀ। ਅਤੇ ਇਸ ਦੌਰਾਨ ਸਾਡਾ ਕੋਈ ਇਸ ਗੱਲ 'ਚ ਰੌਲਾ ਨਹੀਂ ਸੀ, ਕਿਸੇ ਕਹਿੰਦਾ ਝਗੜਾ ਸਾਨੂੰ ਬੇਵਜ੍ਹਾ ਪੋਲੀਟੀਕਲੀ ਕੁਛ ਨੁਮਾਇੰਦੇ ਜੋ ਕਿ ਅਕਾਲੀ ਦਲ ਦੇ ਨੁਮਾਇੰਦੇ ਨੇ, ਕੁਲਵੀਰ ਸਿੰਘ ਬਾਰੀਆ, ਸੋਨੂੰ ਨੰਬਰਦਾਰ ਅਤੇ ਆਪਣੇ ਅਮਿਤ ਡਡਵਾਲ ਮਿੱਤੂ, ਇਹ ਪਿੱਛੋਂ ਇਹਨਾਂ ਨੂੰ ਪੁਸ਼ਅਪ ਕਰ ਰਹੇ ਸੀ ਝਗੜੇ ਲਈ, ਤਾਂ ਕਿ ਇਹ ਅਸੀਂ ਕਾਂਗਰਸ ਪਾਰਟੀ ਦੇ ਮੇਰੇ ਮਿਸਿਜ ਬਲਾਕ ਸੰਮਤੀ ਮੈਂਬਰ ਵੀ ਨੇ, ਜ਼ਿਲ੍ਹਾ ਸ਼ਿਕਾਇਤ ਨਿਵਾਰਨ ਕਮੇਟੀ ਦੇ ਮੈਂਬਰ ਵੀ ਨੇ, ਤਾਂ ਕਿ ਸਾਨੂੰ ਸਾਡੀ ਜਿਹੜੀ ਛਵੀ ਖਰਾਬ ਕੀਤੀ ਜਾ ਸਕੇ, ਸਾਡੇ 'ਤੇ ਇਹ ਇਲਜ਼ਾਮ ਲਾਇਆ ਜਾ ਸਕੇ ਵੀ ਇਹ ਝਗੜਾ ਅਸੀਂ ਕਰਾ ਰਹੇ ਹਾਂ, ਅਸੀਂ ਬਾਹਰੋਂ ਬਦਮਾਸ਼ਾਂ ਨੂੰ ਬੁਲਾਉਂਦੇ ਹਾਂ। ਲੁਧਿਆਣਾ ਤੋਂ ਪ੍ਰਦੀਪ ਭੰਡਾਰੇ ਦੀ ਰਿਪੋਰਟ, ਚੈਨਲ ਪੰਜਾਬ। ਸਾਡੀ ਲੇਟੈਸਟ ਖਬਰ ਨੂੰ ਸਭ ਤੋਂ ਪਹਿਲਾਂ ਵੇਖਣ ਲਈ ਸਾਡੇ ਚੈਨਲ ਪੰਜਾਬ ਨੂੰ ਕਰੋ ਸਬਸਕ੍ਰਾਈਬ ਤੇ ਨੋਟੀਫਿਕੇਸ਼ਨ ਲਈ ਦਬਾਓ ਬੈਲ ਦਾ ਬਟਨ। It's cool to be Punjabi.